हेलो दोस्तों, PSSB ਲੀਗਲ ਕਲਰਕ ਦਾ ਟਾਈਪਿੰਗ ਟੈਸਟ ਰਿਜ਼ਲਟ ਆਊਟ ਹੋ ਚੁੱਕਿਆ ਹੈ, ਜਿਹੜਾ ਕਿ ਐਡਵਰਟੀਜ਼ਮੈਂਟ ਨੰਬਰ 15/2024 ਤੁਸੀਂ ਦੇਖ ਸਕਦੇ ਹੋ। ਤੁਸੀਂ ਇਹ ਸੇਮ ਚੀਜ਼ ਆ ਦੇਖੀਏ, ਜਿਹੜਾ ਤੁਹਾਡਾ PSSB ਦਾ ਰਿਜ਼ਲਟ ਟਾਈਪਿੰਗ ਟੈਸਟ ਹੋਇਆ ਸੀ 29/12/2025 ਤੋਂ ਲੈ ਕੇ 4 ਜਨਵਰੀ 2026 ਤੱਕ ਦਾ ਹੋਇਆ ਸੀ। ਕਲਰਕ ਲਾ ਐਡਵਰਟੀਜ਼ਮੈਂਟ ਨੰਬਰ ਜਿਹੜਾ ਹੈਗਾ 15/2024 ਅਤੇ ਤੁਸੀਂ ਇਹ PSSB ਦੀ ਵੈਬਸਾਈਟ 'ਤੇ ਜਾ ਕੇ ਦੇਖ ਸਕਦੇ ਹੋ ਅਤੇ ਆਪਣਾ ਨਾਮ ਸਰਚ ਕਰ ਸਕਦੇ ਹੋ, ਰੋਲ ਨੰਬਰ ਜਾਂ ਐਪਲੀਕੇਸ਼ਨ ਨੰਬਰ, ਰਿਟਨ ਟੈਸਟ ਰੋਲ ਨੰਬਰ ਜਾਂ ਨਾਮ, ਫਾਦਰ ਨੇਮ, DOB ਦੁਆਰਾ ਚੈੱਕ ਕਰ ਸਕਦੇ ਹੋ। ਅਤੇ ਇਹੋ ਜਿਹੀ ਇੰਪੋਰਟੈਂਟ ਅਪਡੇਟਸ ਦੇ ਲਈ ਸਾਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਥੈਂਕ ਯੂ।